Welcome to Campus Prom. Today we are going to Harvard Convent School, Mutki Road, Bagapurana. The school is operated and managed by Sardar Sandhu Singh Brad Education Society Registered. Harvard Convent School is an English medium co-educational school which is affiliated to CBSE. The school is well equipped with all facilities such as air-conditioned rooms, science, math, language and computer labs, spacious library, smart classes, transport facility, yoga, sports and games, and many more advanced technique for all-round development of students. The staff of school is very experienced. ਬਿੱਤੇ ਦਿਨੀ ਸਕੂਲ ਵਿਖੇ ਨਰਸਰੀ ਕਲਾਸ ਤੋਂ ਥਰਡ ਕਲਾਸ ਤੱਕ ਦੇ ਰਿਜ਼ਲਟ ਆਏ। ਇਸ ਮੌਕੇ ਪੋਜੀਸ਼ਨ ਹੋਲਡਰਸ ਬੱਚਿਆਂ ਨੂੰ ਇਨਾਮ ਵੰਡੇ ਗਏ ਅਤੇ ਇਸ ਦੇ ਨਾਲ ਨਾਲ ਬੱਚਿਆਂ ਦੇ ਲਈ ਪਿਕਨਿਕ ਵੀ ਅਰੇਂਜ ਕੀਤੀ ਗਈ। ਇਸ ਮੌਕੇ ਬੱਚਿਆਂ ਨੇ ਖੂਬ ਇੰਜੋਏ ਕੀਤਾ। ਸਾਡੀ ਪੰਜਾਬ ਪਲੱਸ ਦੀ ਟੀਮ ਵੱਲੋਂ ਪੇਰੈਂਟਸ ਦੇ ਨਾਲ ਗੱਲਬਾਤ ਕੀਤੀ ਗਈ, ਜਿਨ੍ਹਾਂ ਵੱਲੋਂ ਸਕੂਲ ਦੀ ਬੇਹੱਦ ਤਾਰੀਫ ਕੀਤੀ ਗਈ। ਆਓ ਚੱਲਦੇ ਹਾਂ ਹਾਰਵਰਡ ਕਨਵੈਂਟ ਸਕੂਲ ਬਾਗਾਪੁਰਾਣਾ। I feel very honored and privileged in order to stand here in front of you and
acknowledge the achievements of our brilliant students who have made the school and the parents proud. These hardworking young people are credit to the school and inspiration to us all. And they are true representation of everything that what we stand for here at Harvard. It is only through such achievements that we are clearly able to see the hard work done by the school staff and the students as well. I won't take much of the time, I know a lot of parents are making it better, but once again I would like to congratulate all the parents and students who have participated in this academic session. I would also like to take the opportunity to say thanks to all the staff who have worked really hard and we are sitting here doing one of our teachers today. Thank you and have a wonderful day.
रिजल्ट ठीक है, सेकंड आया मेरा बच्चा, अच्छा रिस्पॉन्स दिता स्कूल वाले ने। नहीं ठीक है, वजिया बहुत वजिए जी। बहुत अच्छा रिजल्ट आया, सेकंड पोजीशन च आई है गुड़िया, और स्कूल का स्टाफ भी बहुत अच्छा है, बहुत अच्छा रिस्पॉन्स देंदे है, बच्चे की एक्टिविटी कराते हैं, स्टडी वाल बहुत ज़्यादा ध्यान देंदे है, गुड मैनर सिखाते हैं बच्चों। हाँ जी बहुत वधिया, बहुत वधिया स्टाफ आ, बहुत वधिया स्कूल का सिस्टम आ जी, बच्चे साढ़े वधिया वधिया फस्ट पोजिशन से पास हुई है गुड़िया, तो स्कूल की पढ़ाई वालों या स्टाफ वालों कोई कंप्लेट नहीं, बहुत वधिया सानू बहुत वधिया लग्या, स्टाफ बहुत वधिया हैंडल कर रहे हैं बच्चों नू, बहुत वधिया पढ़ाते हैं बच्चे साढ़े, बहुत वधिया पढ़ रहे हैं, जदों का स्कूल शुरू होया उदों दे बच्चे साढ़े इत्थे ही है, तो स्टार्टिंग तो ही बहुत ज़्यादा वधिया स्टाफ सारा वधिया रहा, टीचर्स बहुत वधिया, बहुत वधिया फील हो रहा, बहुत वधिया बच्चों का साढ़े का रिजल्ट आया, एजुकेशन सिस्टम बहुत वधिया इत्थों दा, ओवरऑल सारी डिवेलपमेंट बहुत अच्छी है, तो स्टाफ भी बहुत वैल क्वालिफाइड है, बच्चों हर टाइम टू टाइम सानू सारी फैसिलिटी देंगे, कोई भी सानू कोई इदा की प्रॉब्लम नहीं हैगी, बहुत वधिया सारे। हाँ जी बहुत दसो सर जी किस तरह लगे? बहुत वधिया लगे जी, रिजल्ट आया। स्टाफ का बहुत वधिया जी, सब का बहुत वधिया बिहेवियर है, बहुत वधिया, बहुत ज्यादा वधिया। अपने बच्चे किस पोजीशन दे आए? थर्ड पोजीशन दे आई है मेरे लड़के। बहुत वधिया लगया सर। हां जी बच्चा किस पोजीशन दे अपना? थर्ड पोजीशन दे जी। हां जी ये स्टाफ बारे बहुत बहुत वधिया, गुड स्टाफ है सारा जी, बहुत वधिया स्कूल ही, बहुत नाइस है जी, बच्चों का बहुत वधिया भविष्य है जी, बहुत बेटर है जी। रिजल्ट आया किस तरह लगे थोड़े जी? बहुत वधिया लगे जी, दूसरी अपना आया जी। हाँ जी ये दूसरी पोजीशन पे आई। हां जी बच्चे तुम्हें किस तरह लगया? अंतर जी बहुत बढ़िया। अच्छा कितना पढ़ाते मैडम इतने आए? बहुत बढ़िया। केडी पोजीशन पे आया? मैं अंतर से आती हूं। ओके सर बहुत बढ़िया लगया, एक्चुअली फर्स्ट पोजीशन आई है सर। हां जी स्टाफ बहुत नाइस है सर, एंड टीचर्स ने बहुत मेहनत करवाई है, एंड इस करके बच्चा पहला, लास्ट ईयर भी मेरा बच्चा फर्स्ट ही, इस बार भी फर्स्ट आया सर। सत श्री अकाल जी, साढ़े अज स्कूल ने ऑर्गनाइज़ किया है प्राइज़ डिस्ट्रीब्यूशन फंक्शन, और मेरे हिसाब नाल सारे 100% जा रहे हैं, और बहुत खुशी दे नाल, बहुत उत्साह दे नाल रिजल्ट लेके जा रहे हैं, एंड बहुत वधिया लग रहा है, साढ़े बच्चे इन्ना हार्डवर्क टीचर करते हैं, और रिजल्ट जोड़ा है वो 100% गया, इट्स रियली गुड फॉर ऑल द स्टूडेंट्स एंड टीचर्स ऑल्सो। सर आधा दिन बहुत वधिया है, सारे पेरेंट्स ने अटेंड किया है इतने, ऑल प्राइजेस आर डिस्ट्रीब्यूटिंग गोइंग ऑन, सो सारे बच्चों को प्राइज डिस्ट्रीब्यूट किए जा रहे हैं, तो एडमिशन्स वगैरह ओपन है, तो आओ सर जुड़ो तुम हार्वर्ड कॉन्वेंट स्कूल के ना। सत श्री अकाल जी, असी अज स्कूल हार्वर्ड स्कूल के कॉन्वेंट स्कूल के आए हैं, एंड आप पेरेंट्स ना गल करते हैं, चलते हैं और पता करते हैं अज उन्हों का की व्यू है एक प्राइज डिस्ट्रीब्यूशन वास्ते, लेट्स सी। अल जी क्या मैम, थोड़ा बेटा इतने पढ़ रहा है? हाँ जी मैम। हार्वर्ड कॉन्वेंट स्कूल दे विच? हाँ जी मैम। और कितने समय तो पढ़ रहा है इतने? एक साल तो पढ़ रहा है जी। ओके ओके, किस क्लास दे विच? अच्छा नर्सरी लॉट जी। ओके ओके नर्सरी दे विच ही है। ओके ते तुहाडे सारे साल का की व्यू है इस बारे? वेरी गुड मैम, बहुत बढ़िया वाह। सत श्री अकाल जी। सत श्री अकाल मैम। और थोड़ा बेटा इतने हार्वर्ड कॉन्वेंट स्कूल च पढ़ रहा है? यस मैम यस। ओके विच क्लास? नर्सरी लॉटस। ओके ओके, और इसी साल लग गया? नहीं जी एलकेजी हो गया। ओके ओके। हाँ जी मीन्स नर्सरी इतने की थी उन्हें? जी जी। ओके जो लग गया सी उदो थोड़ा की थॉट सीगा, मीन्स की इतने का व्यू किस तरह का लगा? बहुत वधिया मैम, पहला भी दोनों बच्चे इतने ही पढ़ते हैं, वड्डे बेटा दोनों बेटियाँ, एक प्लस वन च है हूँ, हूँ प्लस टू च हो जाना, पिकनिक दा अरेंजमेंट जिस दे विच बच्चियां ने बहुत ज्यादा एंजॉय किया, और ए लॉट्स ऑफ जिहड़े इत्थे स्विंग्स लगे हुए ने, बहुत ज्यादा चीजा इस तरह दी लगियां हुई हैं जिस दे विच बच्चे बहुत ज्यादा
फील कर रहे ने, इंजॉय कर रहे ने, मज़े कर रहे ने। चलो आप देखते हैं किवें अज बच्चे इंजॉय कर रहे ने। ਤੁਹਾਡਾ ਬੱਚਾ ਇੱਥੇ ਪੜ੍ਹ ਰਿਹਾ? ਹਾਂਜੀ। ਓਕੇ, ਕਿਹੜੀ ਕਲਾਸ ਦੇ ਵਿੱਚ? ਥਰਡ 'ਚ। ਥਰਡ ਕਲਾਸ ਦੇ ਵਿੱਚ, ਅੱਛਾ। ਔਰ ਉਹਦੀ ਕੋਈ ਪੋਜੀਸ਼ਨ ਆਈ? ਹਾਂਜੀ, ਫਸਟ ਪੋਜੀਸ਼ਨ ਆਈ। ਓਕੇ, ਫਿਰ ਤਾਂ ਬਹੁਤ ਜ਼ਿਆਦਾ ਕੰਗ੍ਰੈਚੁਲੇਸ਼ਨਸ ਤੁਹਾਨੂੰ। ਐਂਡ ਤੁਸੀਂ ਕੀ ਕਹਿਣਾ ਚਾਹੋਗੇ, ਸਾਰੇ ਸਾਲ ਬੱਚੇ ਦੀ ਕੀ ਡਿਵੈਲਪਮੈਂਟ ਹੋਈ ਹੈ ਉਹਦੇ ਵਿੱਚ? ਨਹੀਂ, ਬਹੁਤ ਵਧੀਆ ਮੈਡਮ, ਪੜ੍ਹਾਈ ਵੀ ਬਹੁਤ ਵਧੀਆ, ਟੀਚਰ ਵੀ, ਸਕੂਲ ਵੀ ਬਹੁਤ ਨਾਈਸ ਆ। ਓਕੇ ਓਕੇ, ਅੱਗੇ ਨਾਲੋਂ ਇਹਦੇ ਵਿੱਚ ਸੁਧਾਰ ਆਇਆ ਹੈ? ਹਾਂਜੀ ਹਾਂਜੀ, ਕਾਫੀ ਆਇਆ। ਓਕੇ ਓਕੇ, ਮੀਨਸ ਕਿ ਇਹ ਉੱਚਾਈਆਂ ਤੇ ਜਾ ਰਿਹਾ ਹੈ? ਹਾਂਜੀ। ਓਕੇ ਓਕੇ, ਠੀਕ ਹੈ। ਤੇ ਤੁਸੀਂ ਅੱਜ ਦੇ ਪ੍ਰਾਈਜ਼ ਡਿਸਟ੍ਰੀਬਿਊਸ਼ਨ ਬਾਰੇ ਕੀ ਕਹਿਣਾ ਚਾਹੋਗੇ? ਬਹੁਤ ਵਧੀਆ ਮੈਡਮ, ਅੱਜ ਦਿਨ ਦਾ ਜਿਹੜਾ ਪ੍ਰੋਗਰਾਮ ਮਤਲਬ ਬਹੁਤ ਵਧੀਆ, ਬੱਚਿਆਂ ਨੇ ਖੇਡਾਂ ਵਾਸਤੇ ਵੀ ਜਿੱਦਣ ਲਗਾਇਆ ਹੋਇਆ ਇਹਨਾਂ ਨੇ, ਬਹੁਤ ਨਾਈਸ ਆ। ਸਤਿ ਸ਼੍ਰੀ ਅਕਾਲ ਜੀ। ਔਰ ਤੁਹਾਡਾ ਬੱਚੇ ਇੱਥੇ ਪੜ੍ਹ ਰਹੇ ਨੇ? ਓਕੇ, ਲੜਕਾ ਕਿ ਲੜਕੀ ਹੈ? ਬੇਟੀਆਂ ਹੀ ਦੋਨੋਂ। ਓਕੇ ਓਕੇ, ਬੇਟੀਆਂ ਨੇ, ਵੈਰੀ ਗੁੱਡ। ਔਰ ਕਿਹੜੀ ਕਲਾਸ 'ਚ ਪੜ੍ਹ ਰਹੇ ਨੇ? ਸੈਕਿੰਡ ਥਰਡ ਜੀ। ਸੈਕਿੰਡ ਥਰਡ ਦੇ ਵਿੱਚ, ਓਕੇ। ਤੁਸੀਂ ਅੱਜ ਪ੍ਰਾਈਜ਼ ਡਿਸਟ੍ਰੀਬਿਊਸ਼ਨ ਦੇ ਬਾਰੇ ਕੀ ਕਹਿਣਾ ਚਾਹੋਗੇ? ਤੁਹਾਡੇ ਬੱਚੇ ਦੀ ਕੀ ਪਰਫਾਰਮੈਂਸ ਰਹੀ? ਬਹੁਤ ਵਧੀਆ ਜੀ। ਓਕੇ ਓਕੇ, ਬਹੁਤ ਵਧੀਆ ਪੜ੍ਹਾਈ ਕੀਤੀ ਇਹਨਾਂ ਨੇ, ਬੱਚਿਆਂ ਨੇ, ਟੀਚਰਾਂ ਨੇ ਬਹੁਤ ਵਧੀਆ ਮਿਹਨਤ ਕਰਕੇ ਇਹਨਾਂ ਨੂੰ ਚਲਾਇਆ, ਬਹੁਤ ਵਧੀਆ ਪੜ੍ਹਦੇ ਬੱਚੇ। ਔਰ ਤੁਸੀਂ ਇਸ ਪਿਕਨਿਕ ਬਾਰੇ ਕੀ ਕਹਿਣਾ ਚਾਹੋਗੇ? ਠੀਕ ਹੈ ਜੀ, ਬਹੁਤ ਵਧੀਆ, ਗੁੱਡ। ਓਕੇ ਓਕੇ, ਔਰ ਤੁਹਾਨੂੰ ਕੋਈ ਪ੍ਰੋਗਰੈਸ ਲੱਗਦੀ ਵੀ ਸਕੂਲ ਦੇ ਵਿੱਚ ਕਿਵੇਂ? ਬਹੁਤ ਵਧੀਆ ਜੀ, ਅੱਗੇ ਨਾਲੋਂ ਕਾਫੀ ਪ੍ਰੋਗਰੈਸ ਹੈ। ਓਕੇ, ਤੁਹਾਡਾ ਕਹਿਣ ਦਾ ਮਤਲਬ ਹੈ ਕਿ ਇਹ ਹੋਰ ਪ੍ਰੋਗਰੈਸ ਕਰ ਰਿਹਾ? ਕਰ ਰਿਹਾ ਜੀ। ਓਕੇ, ਪੜ੍ਹਾਈ 'ਚ ਵੀ ਠੀਕ ਆ ਅੱਗੇ ਨਾਲੋਂ? ਮੇਰੇ ਬੱਚੇ ਆ 3 ਸਾਲ ਤੋਂ ਪੜ੍ਹ ਰਹੇ ਬੱਚੇ ਆ। ਓਕੇ, ਇਹ 3 ਸਾਲ ਤੋਂ ਇੱਥੇ ਹੀ ਨੇ? ਹਾਂਜੀ, ਪਹਿਲਾਂ ਨਾਲੋਂ ਬਹੁਤ ਕਾਫੀ ਅੱਗੇ ਨਾਲੋਂ ਪ੍ਰੋਗਰੈਸ ਹੋਈ ਹੈ ਸਕੂਲ। ਓਕੇ ਓਕੇ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਓਕੇ, ਤੁਹਾਡੇ ਬੱਚੇ ਇੱਥੇ ਪੜ੍ਹ ਰਹੇ ਨੇ ਹਾਰਵਰਡ ਕਨਵੈਂਟ ਸਕੂਲ 'ਚ? ਹਾਂਜੀ ਹਾਂਜੀ, ਇੱਥੇ। ਓਕੇ, ਕਿਹੜੀ ਕਲਾਸ 'ਚ ਬੱਚੇ? ਵੱਡਾ ਬੇਟਾ 6th ਸਟੈਂਡਰਡ 'ਚ ਪੜ੍ਹਦਾ, ਛੋਟਾ 3rd 'ਚ। ਓਕੇ, ਤੇ ਫਿਰ ਤੂੰ 3rd ਕਲਾਸ ਦਾ ਅੱਜ ਆ ਰਿਹਾ ਪ੍ਰਾਈਜ਼ ਡਿਸਟ੍ਰੀਬਿਊਸ਼ਨ ਫੰਕਸ਼ਨ ਹੈ, ਔਰ ਉਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਮੈਨੂੰ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਹਾਰਵਰਡ ਨਾਲ, ਬਹੁਤ ਹੀ ਨਾਈਸ ਟੀਚਰ ਹੈ ਇੱਥੋਂ ਦੀ, ਹਮੇਸ਼ਾ ਉਹਨਾਂ ਨੇ ਮੇਰੀ ਗੱਲ ਨੂੰ ਪਹਿਲ ਦਿੱਤੀ ਆ। ਬਹੁਤ ਵਧੀਆ ਐਕਸਪੀਰੀਅੰਸ, ਬਹੁਤ ਵਧੀਆ ਸਕੂਲ ਹੈ ਇੱਥੋਂ ਦਾ। ਮੀਨਸ ਕਿ ਤੁਹਾਡੇ ਟੀਚਰ ਜਿਹੜੇ ਹੈਗੇ ਨੇ ਜਾਂ ਮੈਨੇਜਮੈਂਟ ਹੈ, ਤੁਹਾਡੀ ਗੱਲ ਸੁਣਦਾ ਹੈ? ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਕੋਆਪਰੇਟਿਵ ਆ। ਹਰ ਇੱਕ ਵਾਰੀ ਉਹਨਾਂ ਨੇ ਕਦੇ ਡਿਸਪੁਆਇੰਟ ਨਹੀਂ ਕੀਤਾ, ਹਮੇਸ਼ਾ ਉਹਨਾਂ ਨੇ ਗੱਲ ਸੁਣੀ ਆ ਤੇ ਮੰਨੀ ਵੀ ਆ। ਓਕੇ, ਮੈਨੂੰ ਲੱਗਦਾ ਸਰ ਕੁਝ ਕਹਿਣਾ ਚਾਹੁੰਦੇ ਨੇ। ਨਹੀਂ, ਬਹੁਤ ਵਧੀਆ ਜੀ, ਇੱਥੇ ਪ੍ਰਬੰਧ ਵੀ ਇਹਨਾਂ ਦਾ ਬਹੁਤ ਵਧੀਆ ਹੈ, ਕੋਈ ਐ ਨਹੀਂ ਗੱਲ, ਬਹੁਤ ਵਧੀਆ ਲੱਗਿਆ। ਓਕੇ, ਕਿ ਤੁਹਾਨੂੰ ਲੱਗਦਾ ਹੈ ਕਿ ਇਹਦੇ ਵਿੱਚ ਪ੍ਰੋਗਰੈਸ ਹੋ ਰਹੀ ਹੈ ਸਕੂਲ ਦੇ ਵਿੱਚ? ਬਹੁਤ ਹੀ, ਬਿਲਕੁਲ ਬਿਲਕੁਲ ਹੋ ਰਹੀ ਹੈ, ਸਟੱਡੀ ਵਾਈਜ਼ ਵਧੀਆ। ਹਾਂਜੀ, ਸਟੱਡੀ ਵਾਈਜ਼ ਬਹੁਤ ਵਧੀਆ। ਔਰ ਟੀਚਰਾਂ ਦੇ ਬਾਰੇ ਤੁਸੀਂ ਕੁਝ ਕਹਿਣਾ ਚਾਹੋਗੇ? ਟੀਚਰ ਤਾਂ ਬਹੁਤ ਹੀ ਜ਼ਿਆਦਾ ਵਧੀਆ, ਹੁਣ ਤੱਕ ਜਿੰਨੇ ਵੀ ਮਿਲੇ ਆ ਬਹੁਤ ਵਧੀਆ ਐਕਸਪੀਰੀਅੰਸ ਰਿਹਾ, ਉਹਨਾਂ ਨੇ ਹਮੇਸ਼ਾ ਸਾਹਮਣੇ ਤੋਂ ਗੱਲ ਸੁਣੀ ਆ, ਮੰਨੀ ਆ, ਹਰ ਵਾਰੀ ਉਹਨਾਂ ਨੇ ਕੋਆਪਰੇਟ ਕੀਤਾ। ਓਕੇ, ਦੋਨੇ ਬੱਚੇ ਬਹੁਤ ਇੰਟੈਲੀਜੈਂਟ ਆ, ਨੌਲੇਜ ਵੀ ਰੱਖਦੇ ਆ, ਐਸਾ ਨਹੀਂ ਗਾ ਵੀ ਬੁੱਕ ਬੋਰਮ ਆ ਜੀ, ਪੂਰੀ ਨੌਲੇਜ ਆ ਉਹਨਾਂ ਨੂੰ, ਜੋ ਪੜ੍ਹਿਆ ਉਹਨਾਂ ਦੇ ਪੱਲੇ ਹੈਗਾ ਆਉਂਦਾ ਉਹਨਾਂ ਨੂੰ, ਬਹੁਤ ਵਧੀਆ ਸਕੂਲ ਹੈ। ਓਕੇ ਓਕੇ, ਚਲੋ ਠੀਕ ਹੈ ਫਿਰ। ਔਰ ਵਨ ਮੋਰ ਥਿੰਗ ਮੈਂ ਕਹਿਣਾ ਚਾਹਾਂਗੀ, ਅੱਜ ਜਿਹੜੀ ਇਹਨਾਂ ਨੇ ਪਿਕਨਿਕ ਆਰਗਨਾਈਜ਼ ਕੀਤੀ ਹੈ, ਇੱਕ ਬੱਚਿਆਂ ਨੂੰ ਇੰਨਾ ਸੁੰਦਰ ਤੋਹਫਾ ਦਿੱਤਾ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਬਹੁਤ ਵਧੀਆ, ਇਹ ਵੀ ਚੰਗੀ ਗੱਲ, ਬੱਚੇ ਖੁਸ਼ ਹੋ ਜਾਣਗੇ ਜੀ। ਇੰਨਾ ਹੁਣ ਉਹਨਾਂ ਨੇ ਹਾਰਡ ਵਰਕ ਕੀਤਾ ਐਗਜ਼ਾਮ ਦੇ ਡਿਊਰਿੰਗ, ਪਿਕਨਿਕ ਦਾ ਅਰੇਂਜ ਹੋ ਗਿਆ, ਤਾਂ ਬਹੁਤ ਵਧੀਆ, ਉਦੋਂ ਵੀ ਵਧੀਆ, ਚੰਗੀ ਗੱਲ ਹੈ। ਹੋਰ ਇੱਕ ਸਕੂਲ ਦੇ ਵਿੱਚ ਬਹੁਤ ਹੀ ਵਧੀਆ ਇੱਕ ਪੁਆਇੰਟ ਬਣਾਇਆ ਗਿਆ, ਜਿਸ ਦੇ ਵਿੱਚ ਸੈਲਫੀ ਪੁਆਇੰਟ ਹੈ, ਜਿਸ ਦੇ ਵਿੱਚ ਜਿਹੜੇ ਪ੍ਰਾਈਜ਼ ਡਿਸਟ੍ਰੀਬਿਊਸ਼ਨ ਬੱਚਨ ਹੈਗੇ ਨੇ, ਜਿਹਨਾਂ ਨੇ ਮੀਨਸ ਕਿ ਪ੍ਰਾਈਜ਼ ਲਿੱਤੇ ਨੇ, ਉਹਨਾਂ ਦੇ ਵਾਸਤੇ ਇੱਕ ਐਸੀ ਚੀਜ਼, ਇੱਕ ਪਲੇਟਫਾਰਮ ਬਣਾਇਆ ਗਿਆ, ਜਿਸ ਦੇ ਵਿੱਚ ਬੱਚੇ ਬਹੁਤ ਹੀ ਉਤਸ਼ਾਹ ਦੇ ਨਾਲ ਪਿਕਚਰਸ ਕਰਵਾ ਰਹੇ ਨੇ, ਔਰ ਬਹੁਤ ਹੀ ਸੋਹਣੀ ਚੀਜ਼ ਹੈ, ਤੁਹਾਨੂੰ ਦੇਖਣ ਨੂੰ ਮਿਲ ਰਿਹਾ ਹੈ। ਜਿਨ੍ਹਾਂ ਬੱਚਿਆਂ ਨੇ ਪ੍ਰਾਈਜ਼ ਲਿੱਤਾ ਹੈ ਉਹ ਇੱਥੇ ਆ ਕੇ ਜਾਂ ਹੋਰ ਵੀ ਕੋਈ ਵੀ ਬੱਚਾ ਇੱਥੇ ਆ ਕੇ ਕਰਵਾ ਸਕਦਾ ਹੈ, ਔਰ ਬੱਚੇ ਬਹੁਤ ਹੀ ਖੁਸ਼ ਨੇ, ਔਰ ਵਿਦ ਪੇਰੈਂਟਸ ਉਹਨਾਂ ਦੇ ਵਾਸਤੇ ਇੱਕ ਪਲੇਟਫਾਰਮ ਹੈ, ਜਿਸ ਦੇ ਵਿੱਚ ਬੱਚੇ ਬਹੁਤ ਖੁਸ਼ੀ ਮਹਿਸੂਸ ਕਰ ਰਹੇ ਨੇ। ਸ਼ਿਕਾਲ ਜੀ, ਹਾਂਜੀ ਮੈਮ, ਸਤਿ ਸ਼੍ਰੀ ਅਕਾਲ। ਕਿਹੜੀ ਕਲਾਸ ਦੇ ਵਿੱਚ? ਸੈਕਿੰਡ 'ਚ ਮੈਮ। ਓਕੇ, ਸੈਕਿੰਡ ਕਲਾਸ ਦੇ ਵਿੱਚ, ਓਕੇ। ਔਰ ਤੁਹਾਡੇ ਬੱਚੇ ਦੀ ਕੋਈ ਪੋਜੀਸ਼ਨ ਆਈ ਹੈ? ਹਾਂਜੀ ਮੈਮ, ਸੈਕਿੰਡ ਪੋਜੀਸ਼ਨ। ਓਕੇ ਓਕੇ, ਫਿਰ ਤਾਂ ਬਹੁਤ ਬਹੁਤ ਕੰਗ੍ਰੈਚੁਲੇਸ਼ਨਸ। ਔਰ ਤੁਸੀਂ ਇਸ ਦੇ ਬਾਰੇ ਕੀ ਕਹਿਣਾ ਚਾਹੋਗੇ? ਬਹੁਤ ਵਧੀਆ ਮੈਮ, ਬਹੁਤ ਅੱਛਾ ਲੱਗਾ। ਓਕੇ, ਔਰ ਤੁਹਾਨੂੰ ਲੱਗਦਾ ਕਿ ਸਕੂਲ ਦੇ ਵਿੱਚ ਬਹੁਤ ਪ੍ਰੋਗਰੈਸ ਹੋ ਰਹੀ ਹੈ? ਹਾਂਜੀ ਹਾਂਜੀ, ਔਰ ਸਟੱਡੀ ਵਾਈਜ਼ ਤੁਸੀਂ ਕੀ ਕਹਿਣਾ ਚਾਹੋਗੇ? ਸਟੱਡੀ ਬਹੁਤ ਅੱਛੀ ਹੈ ਮੈਮ। ਓਕੇ, ਔਰ ਬੱਚਾ ਤੁਹਾਡਾ ਕਿੰਨੇ ਕੁ ਸਾਲਾਂ ਦਾ ਇੱਥੇ ਹੈਗਾ? ਮੈਮ ਸਟਾਰਟਿੰਗ ਤੋਂ ਹੀ ਬੱਚਾ ਇੱਥੇ ਚੱਲ ਰਿਹਾ ਹੈ। ਓਕੇ, ਅਤੇ ਅੱਜ ਇਹ ਕਿਹੜੀ ਕਲਾਸ ਦੇ ਵਿੱਚ? ਮੈਮ ਸੈਕਿੰਡ 'ਚ, ਅੱਜ 3rd 'ਚ ਹੋ ਰਿਹਾ। ਓਕੇ ਓਕੇ, ਠੀਕ ਹੈ। ਔਰ ਸ਼ੁਰੂ ਤੋਂ ਲੈ ਕੇ ਤੁਹਾਡਾ ਹੁਣ ਤੱਕ ਦਾ ਕੀ ਐਕਸਪੀਰੀਅੰਸ ਰਿਹਾ? ਮੈਮ ਬਹੁਤ ਵਧੀਆ ਸਕੂਲ ਆ। ਓਕੇ,
ਟੀਚਰਸ ਬਾਰੇ ਤੁਸੀਂ ਕੁਝ ਕਹਿਣਾ ਚਾਹੋਗੇ? ਨਹੀਂ ਮੈਮ, ਬਹੁਤ ਅੱਛੇ ਅੱਛੀ ਗੱਲ ਮੈਮ। ਓਕੇ, ਤੁਹਾਡੇ ਬੱਚੇ ਇੱਥੇ ਪੜ੍ਹਦੇ ਨੇ? ਹਾਂਜੀ ਮੈਮ। ਓਕੇ, ਕਿਹੜੀ ਕਲਾਸ ਦੇ ਵਿੱਚ? ਮੈਮ ਛੋਟਾ ਯੂਕੇ ਜੀ 'ਚ, ਵੱਡਾ ਥਰਡ ਕਲਾਸ 'ਚ। ਓਕੇ ਓਕੇ, ਉਹਨਾਂ ਦੀ ਕੋਈ ਪੋਜੀਸ਼ਨ ਆਈ? ਹਾਂਜੀ ਮੈਮ, ਫਸਟ ਪੋਜੀਸ਼ਨ ਆਈ। ਓਕੇ, ਫਸਟ ਪੋਜੀਸ਼ਨ ਆਈ ਹੈ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਕੋਂਗਰੈਚੁਲੇਸ਼ਨ, ਵਧਾਈਆਂ। ਥੈਂਕ ਯੂ ਮੈਮ। ਔਰ ਤੁਸੀਂ ਆਪਣੀ ਇਸ ਖੁਸ਼ੀ ਬਾਰੇ ਕੀ ਕਹਿਣਾ ਚਾਹੋਗੇ? ਮੈਮ ਬਹੁਤ ਹੈਪੀ। ਓਕੇ ਓਕੇ, ਔਰ ਤੁਸੀਂ ਮਤਲਬ ਟੀਚਰਾਂ ਬਾਰੇ, ਸਕੂਲ ਬਾਰੇ ਕੀ ਕਹਿਣਾ ਚਾਹੋਗੇ? ਬਹੁਤ ਵਧੀਆ ਮੈਮ, ਟੀਚਰ ਵੀ ਵਧੀਆ, ਸਕੂਲ ਵੀ ਬਹੁਤ ਵਧੀਆ। ਸਤਿ ਸ਼੍ਰੀ ਅਕਾਲ ਜੀ, ਆਪਾਂ ਹੁਣ ਜਾਣਦੇ ਹਾਂ ਕਲਾਸਿਸ ਦੇ ਵਿੱਚ ਟੀਚਰਸ ਦਾ ਕੀ ਵਿਊ ਹੈ ਔਰ ਕਿਵੇਂ ਦਾ ਰਿਜ਼ਲਟ ਰਿਹਾ। ਆਓ ਚੱਲਦੇ ਹਾਂ। ਸਤਿ ਸ਼੍ਰੀ ਅਕਾਲ ਮੈਮ। ਸਤਿ ਸ਼੍ਰੀ ਅਕਾਲ ਜੀ। ਓਕੇ, ਤੁਹਾਡਾ ਨਾਮ ਕੀ ਹੈ ਮੈਮ? ਬਲਵਿੰਦਰ ਕੌਰ। ਓਕੇ, ਤੁਸੀਂ ਕਿਹੜੀ ਕਲਾਸ ਨੂੰ ਟੀਚ ਕਰਦੇ ਹੋ? ਐਲਕੇਜੀ ਬਾਅਦ ਵੀ। ਓਕੇ, ਔਰ ਤੁਸੀਂ ਅੱਜ ਦਾ ਕੀ ਕਹਿਣਾ ਚਾਹੋਗੇ, ਕਿਵੇਂ ਦਾ ਰਿਜ਼ਲਟ ਰਿਹਾ? ਮੈਮ ਅੱਜ ਦਾ ਰਿਜ਼ਲਟ ਬਹੁਤ ਵਧੀਆ ਰਿਹਾ, 100% ਰਿਜ਼ਲਟ ਰਿਹਾ ਬੱਚਿਆਂ ਦਾ। ਬਹੁਤ ਸਾਰੇ ਪੇਰੈਂਟਸ ਬਹੁਤ ਸੈਟਿਸਫਾਈ ਸੀ, ਹੈਪੀ ਵੀ ਸੀ ਸਾਰੇ ਪੇਰੈਂਟਸ। ਓਕੇ, ਪੇਰੈਂਟਸ ਦਾ ਇਹੀ ਵਿਊ ਸੀਗਾ ਕਿ ਬਹੁਤ ਖੁਸ਼ ਸੀ? ਹਾਂਜੀ, ਪੇਰੈਂਟਸ ਬਹੁਤ ਖੁਸ਼ ਸੀਗੇ। ਓਕੇ, ਤੁਸੀਂ ਹੋਰ ਕੁਝ ਕਹਿਣਾ ਚਾਹੋਗੇ? ਹਾਂਜੀ, ਮੈਂ ਸਾਰੇ ਬੱਚਿਆਂ ਨੂੰ ਇਹ ਕਹਿਣਾ ਚਾਹੁੰਦੀ, ਆਪਣੇ ਡ੍ਰੀਮਸ ਨੂੰ ਕੰਪਲੀਟ ਕਰੋ, ਆਪਣੀਆਂ ਜੋ ਵੀ ਹੈਗੇ ਆਪਣੇ ਸੁਪਨੇ ਪੂਰੇ ਕਰੋ, ਅੱਗੇ ਵਧੋ, ਅੱਗੇ ਵਧਣਾ ਹੀ ਲਾਈਫ ਹੈ। ਚੱਲਦੇ ਹਾਂ ਆਪਾਂ ਨਵਦੀਪ ਮੈਮ ਦੇ ਕੋਲ ਔਰ ਜਾਣਦੇ ਹਾਂ ਅੱਜ ਦਾ ਰਿਜ਼ਲਟ ਕਿਵੇਂ ਰਿਹਾ। ਹੈਲੋ ਮੈਮ। ਹੈਲੋ। ਔਰ ਮੈਮ, ਤੁਸੀਂ ਕੀ ਕਹਿਣਾ ਚਾਹੋਗੇ ਅੱਜ ਦੇ ਰਿਜ਼ਲਟ ਬਾਰੇ? ਹਾਂਜੀ, ਰਿਜ਼ਲਟ ਬਹੁਤ ਵਧੀਆ ਰਿਹਾ, ਪੇਰੈਂਟਸ ਬਹੁਤ ਜ਼ਿਆਦਾ ਐਕਸਾਈਟਡ ਸੀ ਅਤੇ ਔਰ ਪੇਰੈਂਟਸ ਟੂ ਮੱਚ ਹੈਪੀ। ਓਕੇ, ਵਨ ਥਿੰਗ ਔਰ, ਕਿ ਤੁਸੀਂ ਕਿਹੜੀ ਕਲਾਸ ਨੂੰ ਟੀਚ ਕਰਦੇ ਹੋ? ਮੈਮ ਨਰਸਰੀ ਰੋਜ਼। ਓਕੇ, ਅਤੇ ਪੇਰੈਂਟਸ ਦਾ ਕੀ ਮਤਲਬ ਵਿਊਸ ਕੀ ਹੈਗੇ ਨੇ? ਮੈਮ ਪੇਰੈਂਟਸ ਬਹੁਤ ਖੁਸ਼ ਸੀ, ਤਾਂ ਆਲਮੋਸਟ ਸਾਰੇ ਮਤਲਬ ਕਿ ਪੇਰੈਂਟਸ ਮੇਰੇ PTM ਅਟੈਂਡ ਕਰ ਚੁੱਕੇ ਹੈ, ਬਟ ਸਾਹਿਬ ਨੇ ਬਹੁਤ ਵਧੀਆ ਵਧੀਆ ਰਿਮਾਰਕਸ ਦਿੱਤੇ ਆ ਅਤੇ ਇਹ ਬੋਲ ਰਿਹਾ ਕਿ ਮੈਮ ਜਲਦੀ ਸਕੂਲ ਸਟਾਰਟ ਕਰੋ, ਰੀਓਪਨ ਕਰੋ, ਕਿ ਸਾਡੇ ਬੱਚੇ ਜਲਦੀ ਆਉਣਾ ਚਾਹੁੰਦੇ ਆ ਨਿਊ ਕਲਾਸ ਵਿੱਚ। ਓਕੇ, ਹਾਂ, ਬੱਚੇ ਬਹੁਤ ਐਕਸਾਈਟਡ ਹੈ ਨਿਊ ਕਲਾਸ ਵਿੱਚ ਆਉਣ ਲਈ, ਅਤੇ ਹਾਂਜੀ ਪੇਰੈਂਟਸ ਬੋਲ ਰਹੇ ਸੀ ਕਿ ਜਲਦੀ ਤੁਸੀਂ ਕਲਾਸਾਂ ਸਟਾਰਟ ਕਰਵਾਓ ਜੀ। ਸਤਿ ਸ਼੍ਰੀ ਅਕਾਲ। ਓਕੇ, ਔਰ ਤੁਹਾਡੇ ਬੱਚੇ ਹਾਰਵਰਡ ਕਾਨਵੈਂਟ ਸਕੂਲ ਦੇ ਵਿੱਚ ਪੜ੍ਹ ਰਹੇ ਨੇ? ਹਾਂਜੀ ਹਾਂਜੀ, ਪੜ੍ਹ ਰਹੇ। ਓਕੇ, ਕਿਹੜੀ ਕਲਾਸ ਦੇ ਵਿੱਚ? ਇਹ ਥਰਡ ਜਸ ਦੀ। ਓਕੇ ਓਕੇ, ਅੱਛਾ, ਤੁਸੀਂ ਅੱਜ ਪ੍ਰਾਈਜ਼ ਡਿਸਟ੍ਰੀਬਿਊਸ਼ਨ ਵਾਸਤੇ ਆਏ ਹੋ? ਹਾਂਜੀ ਹਾਂਜੀ। ਔਰ ਬੱਚਿਆਂ ਦੀ ਕੀ ਪੋਜੀਸ਼ਨ ਆਈ ਹੈ? ਫਸਟ ਪੋਜੀਸ਼ਨ ਆਈ ਹੈ। ਫਸਟ ਪੋਜੀਸ਼ਨ ਆਈ ਹੈ। ਓਕੇ, ਫਿਰ ਤਾਂ ਬਹੁਤ ਵਧੀਆ ਗੱਲ ਹੈ ਜੀ। ਹਾਂਜੀ ਹਾਂਜੀ, ਬਹੁਤ ਵਧੀਆ। ਔਰ ਤੁਸੀਂ ਕੀ ਕਹਿਣਾ ਚਾਹੋਗੇ ਅੱਜ ਬਾਰੇ, ਕਿਵੇਂ ਦਾ ਰਿਜ਼ਲਟ ਰਿਹਾ? ਰਿਜ਼ਲਟ ਬਹੁਤ ਵਧੀਆ ਮੈਮ, ਪਹਿਲਾਂ ਤੋਂ ਲੈ ਕੇ ਅਸੀਂ ਤਕਰੀਬਨ, ਮੇਰੀ ਬੇਟੀ ਵੱਡੀ ਜਿਹੜੀ ਹੈ 7th 'ਚ ਪੜ੍ਹ ਰਹੀ ਹੈ, ਅਤੇ ਜਦੋਂ ਲੈ ਕੇ ਅਸੀਂ ਇਸ ਸਕੂਲ ਦੇ ਨਾਲ ਜੁੜੇ ਹਾਂ, ਸਾਨੂੰ ਕਿਸੇ ਵੀ ਇਸ ਵਾਰ ਕਮੀ ਨਹੀਂ ਲੱਗੇਗੀ। ਜੇ ਸਾਨੂੰ ਕੋਈ ਪ੍ਰਿੰਸੀਪਲ ਤੱਕ ਕੋਈ ਗੱਲ ਹੈ, ਸਿੱਧੀ ਵੀ ਗੱਲ ਕਰ ਸਕਦੇ ਹਾਂ, ਸਾਰਾ ਇਹਨਾਂ ਦੇ ਨਾਲ ਗੱਲਬਾਤ ਕਰ ਸਕਦੇ ਹਾਂ, ਸਾਡੀ ਸੁਣੀ ਜਾਂਦੀ ਹੈ ਇੱਥੇ, ਸਭ ਤੋਂ ਵੱਡੀ ਗੱਲ ਹੈ। ਮੀਨਸ ਕਿ ਮੈਨੇਜਮੈਂਟ ਤੁਹਾਡੀ ਸੁਣਦਾ ਹੈ? ਹਾਂਜੀ, ਸੁਣਦਾ, ਪੂਰੀ ਸੁਣਦਾ ਜੀ। ਓਕੇ ਓਕੇ, ਕਦੀ ਵੀ ਕੋਈ ਦਿੱਕਤ ਆਉਂਦੀ ਹੈ ਤਾਂ ਤੁਸੀਂ ਇਹਨਾਂ ਨਾਲ ਗੱਲ ਕਰਦੇ ਹੋ? ਗੱਲਬਾਤ ਕਰਦੇ ਹੋ, ਹੱਲ ਹੁੰਦਾ ਉਸ ਚੀਜ਼ ਦਾ ਸੋਲੂਸ਼ਨ? ਹਾਂ, ਸੋਲੂਸ਼ਨ ਹੁੰਦਾ। ਓਕੇ ਓਕੇ, ਬਿਲਕੁਲ ਹੁੰਦਾ। ਠੀਕ ਹੈ ਜੀ, ਤੇ ਮੀਨਸ ਕਿ ਹੁਣ ਸਾਰੇ ਸਾਲ ਦੇ ਵਿੱਚ ਤੁਹਾਨੂੰ ਪ੍ਰੋਗਰੈਸ ਲੱਗੀ, ਕਿਵੇਂ ਇਹ ਡਿਵੈਲਪ ਹੋ ਰਿਹਾ? ਹਾਂਜੀ ਹਾਂਜੀ, ਬਹੁਤ ਵਧੀਆ ਮੈਨੂੰ। ਓਕੇ, ਚੜ੍ਹਦੀ ਕਲਾ 'ਚ। ਓਕੇ ਓਕੇ, ਹਾਂਜੀ, ਮਾਲਕ ਇੰਝ ਹੀ ਚੜ੍ਹਦੀ ਕਲਾ ਦੇ ਵਿੱਚ ਰੱਖੇ। ਥੈਂਕ ਯੂ ਜੀ, ਥੈਂਕ ਯੂ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਰਵਰਡ ਕਾਨਵੈਂਟ ਸਕੂਲ ਦੀ ਟੀਚਰ ਹਾਂ ਔਰ ਸਾਡੇ ਸਕੂਲ ਦੇ ਵਿੱਚ ਅੱਜ ਪ੍ਰਾਈਜ਼ ਡਿਸਟ੍ਰੀਬਿਊਸ਼ਨ ਫੰਕਸ਼ਨ ਹੋ ਰਿਹਾ ਹੈ ਔਰ ਬੱਚੇ ਔਰ ਪੇਰੈਂਟਸ ਬਹੁਤ ਹੀ ਐਕਸਾਈਟਮੈਂਟ ਨੇ ਔਰ ਬਹੁਤ ਹੀ ਖੁਸ਼ ਨਜ਼ਰ ਆ ਰਹੇ ਨੇ ਔਰ ਪ੍ਰਾਈਜ਼ ਨੂੰ ਲੈ ਕੇ ਬੱਚਿਆਂ ਨੇ ਫਸਟ, ਸੈਕਿੰਡ, ਥਰਡ ਐਂਡ ਲੋਟਸ ਆਫ ਟਾਈਪ ਦੇ ਇਨਾਮਸ ਜਿੱਤੇ ਨੇ, ਉਹਦੇ ਵਿੱਚ ਉਹਨਾਂ ਦੀ ਖੁਸ਼ੀ ਬਹੁਤ ਜ਼ਿਆਦਾ ਜ਼ਾਹਿਰ ਹੋ ਰਹੀ ਹੈ ਔਰ ਨਾਲ ਦੇ ਨਾਲ ਹੀ ਬੱਚਿਆਂ ਦੇ ਲਈ ਇੱਕ ਬਹੁਤ ਹੀ ਪਿਆਰਾ ਗਿਫਟ ਹੈ ਜੋ ਪਿਕਨਿਕ ਦਾ ਅਰੇਂਜਮੈਂਟ ਕੀਤਾ ਗਿਆ ਹੈ ਔਰ ਸਕੂਲ ਨੇ ਉਹ ਬਹੁਤ ਹੀ ਵਧੀਆ ਔਰ ਪੇਰੈਂਟਸ ਨੇ ਵੀ ਬਹੁਤ ਸਲਾਹਿਆ ਹੈ ਕਿ ਹਾਂਜੀ ਇਸ ਸਕੂਲ ਨੇ ਸਾਰੇ ਸਾਲ ਦੀ ਟੈਨਸ਼ਨ ਬੱਚਿਆਂ ਦੀ ਮੁਕਾ ਦਿੱਤੀ ਔਰ ਲਾਸਟ ਵਿੱਚ ਬੱਚਿਆਂ ਨੇ ਬਹੁਤ ਇੰਜੋਏ ਕੀਤਾ ਹੈ। ਹਾਰਵਰਡ ਕਾਨਵੈਂਟ ਸਕੂਲ ਵੱਲੋਂ ਨਿਊ ਰੂਟਸ 'ਤੇ ਨਿਊ ਹੀ ਬੱਸਿਸ ਲਗਾਈਆਂ ਗਈਆਂ ਨੇ ਔਰ ਵੈਲ ਟ੍ਰੇਨਡ ਔਰ ਐਕਸਪੀਰੀਅੰਸ ਜਿਹੜੇ ਹੈਗੇ ਨੇ ਡਰਾਈਵਰਸ ਨੂੰ ਅਰੇਂਜ ਕੀਤਾ ਗਿਆ ਹੈ ਤਾਂ ਜੋ ਬੱਚਿਆਂ ਔਰ ਪੇਰੈਂਟਸ ਨੂੰ ਕੋਈ ਵੀ ਦਿੱਕਤ ਨਾ ਆਵੇ ਔਰ ਜਿਹੜੀਆਂ ਨਿਊ ਬੱਸਿਸ ਜਿਹੜੀਆਂ ਹੈਗੀਆਂ ਨੇ ਉਹ ਇਸ ਟਰਾਂਸਪੋਰਟੇਸ਼ਨ ਨੂੰ ਵਾਧਾ ਕਰ ਰਹੀਆਂ ਨੇ ਔਰ ਇਸ ਦੇ ਵਿੱਚ ਬਹੁਤ ਹੀ ਸੁਧਾਰ ਲਿਆਇਆ ਗਿਆ ਹੈ ਤਾਂ ਜੋ ਪੇਰੈਂਟਸ ਨੇ ਉਹਨਾਂ ਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਦਿੱਕਤ ਨਾ ਆਏ ਜੀ। ਆਪਾਂ ਹੁਣ ਇੱਕ ਬੱਚੇ ਦੇ ਨਾਲ, ਬਹੁਤ ਹੀ ਪਿਆਰੇ ਬੱਚੇ ਦੇ ਨਾਲ ਗੱਲ ਕਰਦੇ ਹਾਂ ਔਰ ਜਾਣਦੇ ਹਾਂ ਉਹਨਾਂ ਦੇ ਬਾਰੇ ਕੀ ਵਿਊਜ਼ ਆ ਸਕੂਲ ਬਾਰੇ ਜੀ। ਬੱਚੇ ਹੈਲੋ। ਹੈਲੋ, ਵਾਟਸ ਯੋਰ ਨੇਮ? ਹਰਗੁਣ ਸਿੰਘ ਬਰਾੜ। ਓਕੇ, ਵਿਚ ਕਲਾਸ? ਥਰਡ, 10th। ਓਕੇ ਬੱਚੇ, ਅੱਜ ਕੀ ਪੋਜੀਸ਼ਨ ਆਈ ਤੁਹਾਡੀ ਅੱਜ? ਫਸਟ। ਓਕੇ, ਵੈਰੀ ਗੁੱਡ ਬੱਚੇ, ਵੈਰੀ ਗੁੱਡ। ਔਰ ਤੁਸੀਂ ਕੀ ਕਹਿਣਾ ਚਾਹੋਗੇ, ਤੁਸੀਂ ਆਪਣੇ ਟੀਚਰ ਬਾਰੇ ਕੀ ਕਹਿਣਾ ਚਾਹੋਗੇ? ਮੇਰੇ ਟੀਚਰ ਬਹੁਤ ਵਧੀਆ ਹੈ। ਓਕੇ, ਤੁਹਾਡੇ ਨਾਲ ਫਰੈਂਡਲੀ ਬਿਹੇਵੀਅਰ 'ਚ ਰਹਿੰਦੇ ਨੇ ਉਹ ਕਿ ਮਤਲਬ ਉਵੇਂ ਮਦਰ ਵਾਂਗੂ ਪਿਆਰ ਕਰਦੇ ਨੇ? ਓਕੇ, ਤੁਸੀਂ ਕੀ ਕਹਿਣਾ ਚਾਹੋਗੇ ਕਲਾਸ ਦੇ ਵਿੱਚ
ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਔਰ ਤੁਹਾਡਾ ਬੱਚਾ ਇੱਥੇ ਹਾਰਵਰਡ ਕਾਨਵੈਂਟ ਸਕੂਲ ਚ ਸਟੱਡੀ ਕਰ ਸਾਡੇ ਦੋ ਬੱਚੇ ਹਾਰਵਰਡ ਸਕੂਲ ਚ ਪੜ੍ਹ ਰਹੇ ਓਕੇ ਓਕੇ ਤੇ ਬਹੁਤ ਵਧੀਆ ਪੜ੍ਹਾਈ ਆ ਅੱਜ ਪ੍ਰਾਈਜ਼ ਡਿਸਟ੍ਰੀਬਿਊਸ਼ਨ ਹੋ ਰਿਹਾ ਹੈ ਔਰ ਤੁਹਾਡੇ ਬੱਚੇ ਦੀ ਕੀ ਪੋਜੀਸ਼ਨ ਆਈ ਹੈ ਸਾਡੇ ਜੀ ਇੱਕ ਜਿਹੜਾ ਥਰਡ ਚ ਆ ਉਹ ਫਸਟ ਡਿਵੀਜ਼ਨ ਲੈ ਕੇ ਗਿਆ ਜਿਹੜਾ ਯੂਕੇ ਜੀ ਸੀ ਉਹ ਇੱਕ ਚੰਗੇ ਇਗਜ਼ਾਮ ਚ ਪਾਸ ਹੋਇਆ ਜੀ ਏ ਗ੍ਰੇਡ ਨੰਬਰ ਲੈ ਕੇ ਓਕੇ ਓਕੇ ਹਾਂਜੀ ਜੀ ਔਰ ਤੁਸੀਂ ਸਕੂਲ ਬਾਰੇ ਕੀ ਕਹਿਣਾ ਚਾਹੁੰਦੇ ਹੋ ਇਹਨਾਂ ਦੇ ਮੈਨੇਜਮੈਂਟ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਹਾਂਜੀ ਸਕੂਲ ਦਾ ਮੈਨੇਜਮੈਂਟ ਵਧੀਆ ਜੀ ਜਦੋਂ ਵੀ ਕੋਈ ਲੋੜ ਹੋਵੇ ਕਿਸੇ ਵੀ ਵਿਸ਼ੇ 'ਤੇ ਗੱਲ ਕਰਨ ਦੀ ਬਹੁਤ ਵਧੀਆ ਗੱਲਬਾਤ ਕਰਦੇ ਆ ਵਧੀਆ ਮਿਲਦੇ ਆ ਓਕੇ ਮੀਨਸ ਜੇ ਤੁਸੀਂ ਕੋਈ ਆਪਣੀ ਸਿਚੁਏਸ਼ਨ ਲੈ ਕੇ ਆਉਂਦੇ ਹੋ ਜਾਂ ਕੋਈ ਆਪਣੀ ਗੱਲ ਦਾ ਮੁੱਦਾ ਲੈ ਕੇ ਆਉਂਦੇ ਹੋ ਇਹ ਗੱਲ ਸੁਣਦੇ ਨੇ ਕਿ ਹਾਂ ਮੈਮ ਸੁਣਦੇ ਆ ਇਹ ਗੱਲ ਕੋਈ ਵੀ ਮੁੱਦਾ ਹੋਵੇ ਜਾਂ ਕੋਈ ਬੈਨ ਦਾ ਹੋਵੇ ਬੱਚਿਆਂ ਦੇ ਆਉਣ ਜਾਣ ਦਾ ਹੋਵੇ ਜਾਂ ਕੋਈ ਸਕੂਲ ਫੀਸ ਦਾ ਹੋਵੇ ਜਾਂ ਸਕੂਲ ਦੀ ਪੜ੍ਹਾਈ ਦਾ ਹੋਵੇ ਤਾਂ ਵਧੀਆ ਗੱਲ ਸੁਣਦੇ ਆ Myself, Engineer Jagdeep Brad, MD of Harvard Convent School. Today we had an annual result declaration from nursery to third class, and also we distributed the prizes to the all position holder students. It was really wonderful function. We had a great response from the parent sides. Everyone was so happy. We are also really happy that our proud students, excellent students, they are just making us proud. New admissions are also going on, and day after tomorrow, on 22nd of March, we are going to declare the results from 4th to 9th and plus one class. Thank you. ਮੈਂ ਨਵਦੀਪ ਸਿੰਘ ਬਰਾੜ, ਚੇਅਰਮੈਨ ਹਾਰਵਰਡ ਕਾਨਵੈਂਟ ਸਕੂਲ ਬਾਗਾਪੁਰਾਣ। ਅੱਜ ਅਸੀਂ ਜਿੱਦਾਂ ਤੁਹਾਨੂੰ ਜਗਦੀਪ ਸਿੰਘ ਬਰਾੜ ਬ੍ਰਦਰ ਨੇ ਦੱਸਿਆ ਕਿ ਸਕੂਲ ਦਾ ਨਰਸਰੀ ਤੋਂ ਲੈ ਕੇ ਥਰਡ ਕਲਾਸ ਤੱਕ ਦਾ ਰਿਜ਼ਲਟ ਡਿਕਲੇਅਰ ਕੀਤਾ, ਇਹਦੇ ਵਿੱਚ ਪੇਰੈਂਟਸ ਅਤੇ ਬੱਚੇ ਬੜੇ ਹੈਪੀ ਸੀ। ਜਿਹੜੇ ਬੱਚੇ ਪੁਜੀਸ਼ਨ ਹੋਲਡਰ ਸੀ ਉਹਨਾਂ ਨੂੰ ਇਨਾਮ ਡਿਸਟ੍ਰੀਬਿਊਟ ਕੀਤੇ ਗਏ। ਸਕੂਲ ਦੇ ਵਿੱਚ ਨਿਊ ਐਡਮਿਸ਼ਨਾਂ ਵਾਸਤੇ ਪ੍ਰੋਸੈਸ ਜੋ ਵੀ ਹੈ ਉਹ ਸਟਾਰਟ ਹੈ। ਬੜੀ ਅੱਛਾ ਰਿਸਪੋਂਸ ਹੈ। ਜੋ ਬੱਚਿਆਂ ਦਾ ਅੱਜ ਰਿਜ਼ਲਟ ਆਇਆ ਉਹ 100% ਆਇਆ। ਸਾਰੇ ਬੱਚੇ ਬੜੀ ਅੱਛੀਆਂ ਪੁਜੀਸ਼ਨਾਂ ਲੈ ਗਏ। ਉਹਨਾਂ ਨੇ ਆਪਣੀਆਂ ਸੈਸ਼ਨ ਕਲੀਅਰ ਕੀਤੇ ਆ। ਨਿਊ ਸੈਸ਼ਨ ਜੋ ਹੈ ਉਹ 27 ਮਾਰਚ ਤੋਂ ਅਸੀਂ ਸਟਾਰਟ ਕਰਨ ਜਾ ਰਹੇ ਹਾਂ, ਅਤੇ ਪੇਰੈਂਟਸ ਨੂੰ ਅਪੀਲ ਆ ਕਿ ਜੋ ਵੀ ਨਿਊ ਐਡਮਿਸ਼ਨ ਵਿੱਚ ਨਿਊ ਕਲਾਸਾਂ ਦੇ ਵਿੱਚ ਐਡਮਿਸ਼ਨ ਕਰਵਾਉਣਾ ਚਾਹੁੰਦੇ ਆ ਜਲਦੀ ਤੋਂ ਜਲਦੀ ਹਾਰਵਰਡ ਦੇ ਵਿੱਚ ਸੰਪਰਕ ਕਰੋ। ਥੈਂਕ ਯੂ ਸੋ ਮਚ। ਮਾਈ ਗ੍ਰੀਟਿੰਗਸ ਟੂ ਐਵਰੀਵਨ। ਆਈ ਐਮ ਪ੍ਰਿੰਸੀਪਲ ਆਫ ਹਾਰਵਰਡ ਕਾਨਵੈਂਟ ਸੀਨੀਅਰ ਸੈਕੰਡਰੀ ਸਕੂਲ ਮੁਦਕੀ ਰੋਡ ਬਾਗਾਪੁਰਾਣਾ। ਟੂਡੇ ਵੀ ਹੈਵ ਡਿਸਪੈਂਸ ਅਵਰ ਰਿਜ਼ਲਟ ਫੋਰ ਦਾ ਸੈਸ਼ਨ 2022-23, ਐਂਡ ਦਾ ਰਿਜ਼ਲਟ ਵਾਜ਼ ਵੰਡਰਫੁਲ, ਐਂਡ ਵੀ ਹੈਵ ਗੋਟ 100% ਰਿਜ਼ਲਟ ਆਫ ਅਵਰ ਸਕੂਲ, ਐਂਡ ਸੋ ਮੈਨੀ ਟੂਰਿਸਟ ਸਟੂਡੈਂਟਸ ਵਾਜ ਦੇਅਰ, ਐਂਡ ਆਈ ਕੰਗਰੈਚੁਲੇਟ ਆਲ ਦਾ ਪੋਜੀਸ਼ਨ ਹੋਲਡਰਸ of my schools, and my best wishes and congratulations to all the students for their success. Thank you very much.